ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ। ਅਤੇ ਫਰੈਂਡਸ, ਅੱਜ ਹੈਗੀ ਆ 6 ਤਰੀਕ ਅਤੇ ਸਵੇਰ ਦਾ ਟਾਈਮ ਹੋ ਰਿਹਾ। ਸਵੇਰ ਦਾ ਨਹੀਂ ਹੈ ਵੈਸੇ, ਦੁਪਹਿਰ ਦਾ 1 ਵਜੇ ਦਾ। ਕੰਮ ਕੁੰਮ 'ਚ ਹੀ ਬਸ ਇੱਦਾਂ ਹੀ ਟਾਈਮ ਲੰਘ ਜਾਂਦਾ ਫਰੈਂਡਸ, ਅਤੇ ਫੋਨ ਚੱਕਣ ਦਾ ਟਾਈਮ ਹੀ ਨਹੀਂ ਮਿਲਦਾ। ਅਤੇ ਫਰੈਂਡਸ, ਬਸ ਕੰਮ ਕੁੰਮ ਤਾਂ ਸਾਰਾ ਖਤਮ ਹੋ ਗਿਆ ਹੈ ਅਤੇ ਹੁਣ ਲੰਚ ਰੈਡੀ ਕਰਨਾ ਹੈ, ਕਿਉਂਕਿ ਦੁਪਹਿਰ ਤਾਂ ਖਾਂਦੇ ਹੀ ਖਾਂਦੇ ਨੇ ਸਾਰੇ। ਚਾਹ ਸਵੇਰ ਨੂੰ ਲੇਟ ਰੋਟੀ ਖਾਣ, ਪਰ ਪਤਾ ਨਹੀਂ ਕਿਉਂ ਦੁਪਹਿਰ ਦੀ ਆਦਤ ਪਈ ਹੋਈ ਹੈ ਸਾਰਿਆਂ ਨੂੰ, ਅਤੇ ਖਾਣਾ ਖਾਣਾ ਹੀ ਹੈ। ਮੈਂ ਤਾਂ ਵੈਸੇ ਵੀ ਦੁਪਹਿਰ ਨੂੰ ਜ਼ਰੂਰ ਖਾਂਦੀ ਹਾਂ, ਕਿਉਂਕਿ ਹੁਣ ਮੈਂ ਰਾਤ ਦੀ ਰੋਟੀ ਛੱਡੀ ਹੋਈ ਹੈ ਕਿਉਂਕਿ ਮੈਂ ਡਾਇਟ 'ਤੇ ਹਾਂ। ਅਤੇ ਫਰੈਂਡਸ, ਬਸ ਕੁਛ ਨਹੀਂ, ਮੈਂ ਬੈਠੀ ਸੀ, ਮੈਂ ਆਪਣਾ ਸੂਟ ਕੱਟ ਕਰਨ ਲੱਗੀ ਹਾਂ ਕਿਉਂਕਿ ਵਿਆਹ ਆ ਰਹੇ ਨੇ ਅੱਗੇ, ਅਤੇ ਸੂਟਾਂ ਦੀ ਮੇਰੇ ਕੋਲ ਕਮੀ ਹੋ ਗਈ ਹੈ। ਮੈਂ ਕਿਹਾ ਚਲੋ ਮੈਂ ਆਪੇ ਸਟਿੱਚ ਕਰ ਲੈਂਦੀ ਹਾਂ ਨਾ, ਕਿਸੇ ਤੋਂ ਸਟਿੱਚ ਕਰਵਾਉਂਦੇ ਆ, ਪੈਸੇ ਦੇਣ ਲੱਗੇ ਵੀ ਦਿਲ ਘੱਟਦਾ ਹੈ ਨਾ, ਕਿਉਂਕਿ ਅੱਜ ਕੱਲ੍ਹ ਤਾਂ ਸਟਿਚਿੰਗ ਫੀਸ ਬਹੁਤ ਜ਼ਿਆਦਾ ਹੋਈ ਪਈ ਹੈ। ਅਤੇ ਮੈਂ ਕਿਹਾ ਵੀ ਆਉਂਦੇ ਤਾਂ ਹੈਗੇ ਆ, ਆਪਣੇ ਆਪਣਾ ਆਪੇ ਬਣਾ ਲੈਂਦੇ ਹਾਂ ਨਾ ਸੂਟ, ਅਤੇ ਨਾਲੇ ਜਿਉਂ ਜਿਉਂ ਬਣਾਈ ਜਾਂਦੇ ਨਾਲੇ ਹੱਥ ਖੁੱਲ੍ਹੀ ਜਾਂਦਾ ਹੈ। ਅਤੇ ਮੈਂ ਕਿਹਾ ਚਲੋ ਮੈਂ ਆਪਣਾ ਸੂਟ ਕੱਟ ਕਰ ਲਵਾਂ, ਅਤੇ ਜਦੋਂ ਰੈਡੀ ਹੋ ਜੂਗਾ ਮੈਂ ਸਾਰਿਆਂ ਨੂੰ ਜ਼ਰੂਰ ਦਿਖਾਊਂਗੀ, ਅਤੇ ਦੱਸਿਓ ਕਿ ਕਿੱਦਾਂ ਦਾ ਸਟਿਚ ਕਰਿਆ। ਵੈਸੇ ਮੈਂ ਕੁਛ ਮਤਲਬ ਪਰਫੈਕਟ ਨਹੀਂ ਹੈਗੀ ਸਟਿਚਿੰਗ 'ਚ, ਬਸ ਮਾੜਾ ਮੋਟਾ ਮੈਂ ਆਪਣਾ ਜਾਂ ਘਰ ਦਾ ਇੱਦਾਂ ਸਟਿਚ ਕਰ ਲੈਂਦੀ ਹਾਂ, ਕਿਸੇ ਦੇ ਨਹੀਂ ਮੈਂ ਕਰਦੀ ਹੈਗੀ ਕਿਉਂਕਿ ਮੈਨੂੰ ਡਰ ਲੱਗਦਾ ਕਿ ਕਿਤੇ ਖਰਾਬ ਹੀ ਨਾ ਹੋ ਜਾਵੇ। ਪਰ ਮੈਂ ਥੋੜ੍ਹੀ ਜਿਹੀ ਟ੍ਰੇਨਿੰਗ ਜ਼ਰੂਰ ਲਊਂਗੀ ਸਟਿਚਿੰਗ ਦੀ ਵੀ, ਕਿਉਂਕਿ ਇਹ ਵੀ ਆਉਣੀ ਜ਼ਰੂਰੀ ਆ ਅੱਜ ਕੱਲ੍ਹ ਤਾਂ ਹਰ ਇੱਕ ਕੁੜੀ ਨੂੰ। ਕੋਈ ਇਹ ਮਾੜਾ ਕੰਮ ਨਹੀਂ ਹੈਗਾ ਕਿ ਅਸੀਂ ਕਿਉਂ ਕਰੀਏ, ਪੜ੍ਹੇ ਲਿਖੇ ਇਹ ਉਹ ਗੱਲ ਨਹੀਂ ਹੈਗੀ, ਮਤਲਬ ਆਉਣੀ ਚਾਹੀਦੀ ਆ। ਹੁਣ ਆਪਾਂ ਦੂਜਿਆਂ ਨੂੰ ਵੀ ਪੈਸੇ ਦਿੰਦੇ ਹਾਂ ਨਾ, ਉਹ ਪੈਸੇ ਸੇਵ ਕਰ ਲਓ, ਉਹਦੀ ਕੁਛ ਹੋਰ ਚੀਜ਼ ਆ ਜੂਗੀ। ਅਤੇ ਬਈ ਸਾਨੂੰ ਤਾਂ ਮਿਡਲ ਕਲਾਸ ਨੇ ਜਿਹੜੇ ਲੋਕ ਸੋਚਣਾ ਪੈਂਦਾ ਹੈ, ਪੈਸਾ 10 ਰੁਪਏ ਕੱਢਣ ਲੱਗੇ ਵੀ ਹੌਲ ਪੈ ਜਾਂਦਾ ਹੈ। ਅਤੇ ਬਸ ਹੁਣ ਮੈਂ ਆਪਣਾ ਸੂਟ ਕੱਟ ਕਰ ਲਿਆ, ਬਸ ਅੱਧ ਵਿਚਾਲੇ ਜੇ ਪਿਆ ਹੈ, ਤੁਹਾਨੂੰ ਦਿਖਾ ਦਿੰਦੀ ਹਾਂ। ਫਰੈਂਡਸ, ਹਜੇ ਮੈਂ ਕਮੀਜ਼ ਕੱਟਿਆ ਹੈ ਅਤੇ ਬਾਕੀ ਸਾਰੀ ਚੀਜ਼ ਹਜੇ ਰਹਿੰਦੀ ਹੈ, ਕਿੰਨਾ ਖਾ ਪਾਇਆ ਹੋਇਆ ਮੈਂ। ਅਤੇ ਬਸ ਕੱਟ ਕਰਨ ਤੋਂ ਬਾਅਦ ਮੈਂ ਸਟਿੱਚ ਕਰਨ ਬਹਿ ਜਾਣਾ ਹੈ, ਕਿਉਂਕਿ ਵਿਆਹ ਹੈ ਪਰਸੋਂ ਨੂੰ ਮੇਰੇ ਫਰੈਂਡ ਦਾ ਹੀ ਆ, ਅਤੇ ਉੱਥੇ ਮਤਲਬ ਆਪਾਂ ਨੂੰ ਜਿਹੜਾ ਇਨਵੀਟੇਸ਼ਨ ਹੈ ਉਹ ਮੇਲ ਵਾਲੇ ਦਿੰਦਾ ਹੈ, ਅਤੇ ਜਾਗੋ ਨਾਈਟ ਹੋਊਗੀ, ਤੁਹਾਨੂੰ ਸਾਰੇ ਮਤਲਬ ਸਾਰਿਆਂ ਨਾਲ ਸ਼ੇਅਰ ਕਰਾਂਗੇ ਜ਼ਰੂਰ ਰਾਤ ਦੀ ਜਾਗੋ ਨਾਈਟ। ਅਤੇ ਬਸ ਹੁਣ ਮੈਂ ਸੂਟ ਸਟਿੱਚ ਕਰ ਲਵਾਂ, ਕਿਉਂਕਿ ਪਤਾ ਨਹੀਂ ਹੈ ਕਿਹੜੇ ਵੇਲੇ ਕੋਈ ਕਲਾਇੰਟ ਵੀ ਆ ਜਾਵੇ ਪਾਰਲਰ 'ਚ, ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲਦਾ ਹੈ। ਅਤੇ ਮੈਂ ਕਿਹਾ ਚਲੋ ਮੈਂ ਫਟਾਫਟ ਆਪਣਾ ਸੂਟ ਸਟਿੱਚ ਕਰ ਲੈਂਦੀ ਹਾਂ ਅਤੇ ਨਾਲੇ ਹੋਰ ਬਾਕੀ ਕੰਮ ਨਿਬੇੜ ਲੈਂਦੇ ਹਾਂ, ਅਤੇ ਮਿਲਦੀ ਹਾਂ ਹੁਣ ਮੈਂ ਜਦੋਂ ਸਟਿਚਿੰਗ ਕਰੂੰਗੀ। ਅਤੇ ਫਰੈਂਡਸ, ਇੱਥੇ ਮੈਂ ਲੱਗ ਗਈ ਸੀਗੀ ਲੰਚ ਤਿਆਰ ਕਰਨ, ਰੋਟੀਆਂ ਬਣਾਉਣੀਆਂ ਸੀਗੀ ਸਾਰਿਆਂ ਦੀਆਂ, ਕਿਉਂਕਿ ਅਮਰਿੰਦਰ ਵੀ ਸਕੂਲ ਤੋਂ ਆ ਕੇ ਖਾਂਦਾ, ਸਵੇਰ ਨੂੰ ਨਹੀਂ ਨਾ ਖਾ ਕੇ ਜਾਂਦਾ, ਤਾਂ ਕਰਕੇ ਮੈਂ ਦੁਪਹਿਰ ਨੂੰ ਹੀ ਬਣਾਉਂਦੀ ਹੁੰਦੀ ਹਾਂ, ਸਾਰਿਆਂ ਦੀ ਰੋਟੀ ਬਣਾ ਦੇਵਾਂ। ਮੈਂ ਕਿਹਾ ਫਟਾਫਟ, ਕਿਉਂਕਿ ਦੁਪਹਿਰ ਦੀ ਡਿਊਟੀ ਮੇਰੀ ਹੁੰਦੀ ਹੈ, ਸ਼ਾਮ ਦੀ ਡਿਊਟੀ ਅਮਰਿਤ ਦੀ ਹੁੰਦੀ ਹੈ, ਅਤੇ ਕਿਉਂਕਿ ਮੇਰੇ ਕੋਲ ਕੰਮ ਆ ਜਾਂਦਾ ਹੈ ਨਾ ਕਈ ਵਾਰੀ ਸ਼ਾਮ ਨੂੰ, ਤਾਂ ਕਰਕੇ ਮੈਂ ਆਪਣੀ ਦੁਪਹਿਰ ਦੀ ਹੀ ਡਿਊਟੀ ਲਈ ਹੋਈ ਹੈ ਰੋਟੀ ਬਣਾਉਣ ਦੀ, ਅਤੇ ਮੈਂ ਕਿਹਾ ਚਲੋ ਮੈਂ ਫਟਾਫਟ ਰੋਟੀ ਬਣਾ ਲਵਾਂ। ਅਤੇ ਫਰੈਂਡਸ, ਫਿਰ ਸ਼ਾਮ ਨੂੰ ਨਾ ਸਾਨੂੰ ਅਚਾਨਕ ਕੰਮ ਪੈ ਗਿਆ ਸੀਗਾ, ਮੈਂ ਅਮਰਿੰਦਰ ਜਦੋਂ ਸਕੂਲ ਤੋਂ ਇਹਨੂੰ ਜਦੋਂ ਰੈਡੀ ਕਰ ਲਿਆ, ਮੈਂ ਕਿਹਾ ਪਹਿਲਾਂ ਨਾ ਆਪਾਂ ਸੌਦੇ ਸੁਦੇ ਲੈ ਆਈਏ, ਅਤੇ ਮੰਮੀ ਨੇ ਵੀ ਨਾ ਕੱਲ੍ਹ ਜਾਣਾ ਸੀ ਹਜ਼ੂਰ ਸਾਹਿਬ ਜਾਣਾ ਹੈ, ਅਤੇ ਉਹਦੇ ਲਈ ਵੀ ਸ਼ੋਪਿੰਗ ਥੋੜ੍ਹੀ ਜਿਹੀ ਕਰਨੀ ਸੀ, ਅਤੇ ਅਸੀਂ ਫਟਾਫਟ ਬਾਜ਼ਾਰ ਪਹੁੰਚੇ ਆਪਣੇ ਖਮਾਣੋ ਸ਼ਹਿਰ, ਅਤੇ ਫਟਾਫਟ ਸ਼ੋਪਿੰਗ ਸਟਾਰਟ ਕੀਤੀ ਅਸੀਂ ਕਰਨੀ। ਅਤੇ ਫਰੈਂਡਸ, ਇਹ ਮੁੰਡੇ ਨੇ ਮੈਨੂੰ ਇੰਨਾ ਗੁੱਸਾ ਚੜਾਇਆ ਨਾ, ਦੇਖ ਲਓ ਕਿਵੇਂ ਫਟਾਫਟ ਜਾ ਰਿਹਾ, ਕਹਿੰਦਾ ਮੈਨੂੰ ਪੀਜ਼ਾ ਖਿਲਾ, ਅਤੇ ਇਹਨੇ ਬਹੁਤ ਮੁੰਡੇ ਨੇ ਮੇਰਾ ਕੂੰਡਾ ਕਰਾਤਾ, ਕਹਿੰਦਾ ਹੰਗਰੀ ਪੁਆਇੰਟ ਖੁੱਲਿਆ ਨਾ ਸਾਡੇ ਇੱਧਰ ਸ਼ਹਿਰ ਨਵਾਂ ਨਵਾਂ, ਅਤੇ ਇਹਨੂੰ ਚਾਅ ਇੰਨਾ ਹੋਇਆ, ਕਹਿੰਦਾ ਵੀ ਮੈਂ ਪੀਜ਼ਾ ਖਾ ਕੇ ਆਉਣਾ ਹੈ, ਅਤੇ ਮੁੰਡੇ ਨੇ ਮੇਰਾ ਫਾਲਤੂ ਦਾ ਇੰਨਾ ਖਰਚਾ ਕਰਵਾਤਾ। ਅਤੇ ਪੀਜ਼ਾ ਮੁੰਡੇ ਦਾ ਰੈਡੀ ਹੋ ਕੇ ਆ ਗਿਆ ਸੀ, ਮੈਂ ਕਿਹਾ ਸਾਰਾ ਖਾਣਾ ਪੈਣਾ ਹੁਣ ਤੈਨੂੰ, ਅਤੇ ਪੀਜ਼ਾ ਨਾ ਇਹਨੇ ਲਿਆ ਸੀਗਾ ਮੀਡੀਅਮ, ਮੈਂ ਕਿਹਾ ਵੀ ਮੈਂ ਤਾਂ ਰੋਟੀ ਖਾ ਕੇ ਆਈ ਹਾਂ, ਮੇਰੇ ਤੋਂ ਤਾਂ ਇੰਨਾ ਖਾ ਨਹੀਂ ਹੋਣਾ ਹੈਗਾ, ਮੈਂ ਤਾਂ ਸਿਰਫ ਇੱਕ ਪੀਸੇ ਖਾਧਾ ਸੀਗਾ, ਅਤੇ ਬਾਕੀ ਇਹਨੇ ਮੁੰਡੇ ਨੇ ਖਾਧੇ, ਇਹਨੇ ਡਰ ਨਾਲ ਨਾ ਵਿਚਾਰਾ ਖਾਈ ਗਿਆ, ਲਾਸਟ 'ਤੇ ਆ ਕੇ ਕਹਿੰਦਾ ਜਾਂਦੀ ਨਹੀਂ ਬੁਰਕੀ ਇੱਕ, ਤਾਂ ਕਰਕੇ ਇਹਨੇ ਥੋੜ੍ਹੀ ਜਿਹੀ ਬੁਰਕੀ ਛੱਡੀ ਬਾਅਦ 'ਚੋਂ, ਪਰ ਇਹਨੇ ਸਾਰਾ, ਮੈਂ ਕਿਹਾ ਹੁਣ ਅੱਗੇ ਤੋਂ ਨਹੀਂ ਤੂੰ ਕਦੇ ਕਹੇਂਗਾ ਪੀਜ਼ੇ ਨੂੰ, ਅਤੇ ਪਰ ਇਹਦਾ ਪਤਾ ਕੁਛ ਨਹੀਂ, ਇਹ ਤਾਂ ਮੁੰਡਾ ਘੜੀ 'ਚ ਹੀ ਬਦਲ ਜਾਂਦਾ ਹੈ। ਅਤੇ ਫਰੈਂਡਸ, ਸਾਰੀ ਅਸੀਂ ਸ਼ੋਪਿੰਗ ਡਨ ਕਰ ਲਈ ਸੀ, ਪਰ ਮੈਂ ਬਹੁਤ ਹੀ ਔਖੀ ਬੈਠੀ ਸੀ ਪਿੱਛੇ, ਕਿਉਂਕਿ ਮੇਰੇ ਕੋਲ ਬਹੁਤ ਸਾਰਾ ਸਮਾਨ ਸੀਗਾ, ਅਤੇ ਮੈਨੂੰ ਕਿਹਾ, ਮੈਂ ਕਿਹਾ ਹੌਲੀ ਬਾਈਕ ਚਲਾਈ ਬਾਈ। ਦੇ ਦੇ ਅਮਰ, ਓ ਮਾਈ ਗੋਡ, ਮੇਰੇ ਵੱਲੋਂ ਸਰਪ੍ਰਾਈਜ਼, ਥੈਂਕਸ। ਮੇਰਾ ਇਹ ਮੰਮੀ ਦੇ 6 ਪੀਸ ਨੇ, ਖਾ ਵੀ ਨਹੀਂ ਹੋਏ। ਚਲਾ ਤੈਨੂੰ ਤੇ ਖਾਣਾ ਕਿਸੇ ਕੋਈ। ਫਰੈਂਡਸ, ਅਤੇ ਫਰੈਂਡਸ, ਅਸੀਂ ਹੁਣੇ ਹੁਣੇ ਆਏ ਸੀਗੇ ਖਮਾਣੋ ਤੋਂ, ਅਤੇ ਅਮਰਿੰਦਰ ਮੈਨੂੰ ਬੜਾ ਮਹਿੰਗਾ ਪੈਂਦਾ, ਬਹੁਤ ਗੁੱਸਾ ਚੜਾਉਂਦਾ ਮੁੰਡਾ ਮੈਨੂੰ, ਜਦੋਂ ਵੀ ਮੇਰੇ ਨਾਲ ਜਾਂਦਾ ਨਾ ਤਾਂ ਮੇਰੇ ਨਾਲ ਮੱਲੋ ਮੱਲੀ ਖਰਚਾ ਕਰਵਾਏ ਦਿੰਦਾ, ਮੈਨੂੰ ਆਹ ਖਿਲਾ ਦੇ ਉਹ ਖਿਲਾ ਦੇ, ਫਿਰ ਉੱਥੇ ਨਾ ਕਲੇਸ਼ ਕਰਨ ਲੱਗ ਜਾਂਦਾ, ਅਤੇ ਕਰੇ ਵੀ ਕੀ, ਫਿਰ ਧੱਕੇ ਨਾਲ ਖਿਲਾਉਣਾ ਵੀ ਪੈਂਦਾ। ਅਤੇ ਹੁਣ ਅਸੀਂ ਘਰ ਆਏ ਸੀਗੇ,
ਅਤੇ ਇੱਕ ਪੀਜ਼ਾ ਅਸੀਂ ਘਰ ਅੰਮ੍ਰਿਤ ਉਹਨਾਂ ਨੂੰ ਵੀ ਲਿਆਂਦਾ ਸੀਗਾ, ਅਤੇ ਮੰਮੀ ਅਤੇ ਅੰਮ੍ਰਿਤ ਨੂੰ ਵੀ ਪਾਰਟੀ ਕਰਤੀ ਮੇਰੇ ਵੱਲੋਂ। ਅਤੇ ਕਿਉਂਕਿ ਮੰਮੀ ਨੇ ਕੱਲ੍ਹ ਨੂੰ ਜਾਣਾ ਹੈ, ਮੰਮੀ ਦੀ ਹੁਣ ਪੈਕਿੰਗ ਕਰਾਂਗੇ, ਮੰਮੀ ਨੇ ਕੱਲ੍ਹ ਨੂੰ ਜਾਣਾ ਹੈ ਸ਼੍ਰੀ ਹਜ਼ੂਰ ਸਾਹਿਬ ਮੱਥਾ ਟੇਕਣ, ਅਤੇ ਇਹਨਾਂ ਦਾ ਟ੍ਰਿੱਪ ਆ ਉੱਥੇ ਦਾ 7-8 ਦਿਨ ਦਾ ਟ੍ਰਿੱਪ ਆ, ਅਤੇ 7-8 ਦਿਨ ਲਈ ਮੰਮੀ ਉਹਨਾਂ ਨੇ ਜਾਣਾ ਹੈ। ਅਤੇ ਬਸ ਹੁਣ ਇਹਨਾਂ ਦੀ ਤਿਆਰੀ ਕਰਦੇ ਹਾਂ, ਪਰ ਮੇਰੇ ਨਾ ਸਿਰ ਨੂੰ ਬਹੁਤ ਹਵਾ ਲੱਗ ਗਈ ਬਾਈਕ 'ਤੇ, ਕਿਉਂਕਿ ਠੰਡ ਜੀ ਹੋ ਗਈ ਨਾ, ਮੈਨੂੰ ਤਾਂ ਬਹੁਤ ਛੇਤੀ ਠੰਡ ਲੱਗਦੀ ਹੈ, ਅਤੇ ਹੁਣ ਮੇਰਾ ਸਿਰ ਦੁੱਖ ਰਿਹਾ, ਅਤੇ ਛਿੱਕਾਂ ਪਰ ਛਿੱਕਾਂ ਆ ਰਹੀਆਂ ਨੇ ਮੈਨੂੰ। ਅਤੇ ਬਸ ਹੁਣ ਮੈਂ ਮੈਡੀਸਿਨ ਲਵਾਂ, ਅਤੇ ਉਸ ਤੋਂ ਬਾਅਦ ਪਾਠ ਕਰੀਏ, ਅਤੇ ਫਿਰ ਸੰਗੀਤ 'ਤੇ ਵੀ ਜਾਣਾ ਅੱਜ ਫਿਰ ਤੋਂ। ਹੈਲੋ ਫਰੈਂਡਸ, ਮੈਨੂੰ ਲੱਗ ਗਈ ਹੈ ਫਰੈਂਡਸ ਠੰਡ, ਤਾਂ ਕਰਕੇ ਮੈਂ ਮਾਸਕ ਪਾਇਆ, ਕਿਉਂਕਿ ਨੱਕ ਬਹੁਤ ਜ਼ਿਆਦਾ ਠੰਡਾ ਹੋ ਰਿਹਾ ਹੈ, ਅਤੇ ਮੈਨੂੰ ਤਾਂ ਬਹੁਤ ਛੇਤੀ ਠੰਡ ਲੱਗਦੀ ਆ। ਮੈਂ ਅੱਜ ਗਈ ਸੀ ਨਾ ਬਾਈਕ 'ਤੇ, ਬਸ ਉਦੋਂ ਹੀ ਹਵਾ ਲੱਗ ਗਈ, ਅਤੇ ਬਹੁਤ ਮੇਰਾ ਤਾਂ ਬੁਰਾ ਹਾਲ ਹੋ ਰਿਹਾ ਹੈ। ਮੈਂ ਕਿਹਾ ਵੀ ਇਹ ਤੋਂ ਪਹਿਲਾਂ ਜ਼ਿਆਦਾ ਠੰਡ ਲੱਗੇ, ਮੈਂ ਪਹਿਲਾਂ ਮਾਸਕ ਪਾ ਲਵਾਂ ਆਪਣੇ। ਬਸ ਮੈਨੂੰ ਇਹੀ ਗੱਲ ਦਾ ਡਰ ਰਹਿੰਦਾ ਵੀ ਜਿਹੜੀ ਮੈਨੂੰ ਠੰਡ ਆਉਂਦੀ ਜਾਂਦੀ ਲੱਗਦੀ ਨਾ, ਬਹੁਤ ਜ਼ਿਆਦਾ ਬਿਮਾਰ ਕਰਦੀ ਹੈ ਮੈਨੂੰ। ਅਤੇ ਬਸ ਮੈਂ ਤਾਂ ਕੁਛ ਖਾਧਾ ਪੀਤਾ ਨਹੀਂ, ਬਸ ਦਵਾਈ ਲੈ ਕੇ ਪੈ ਜਾਣਾ ਹੈ। ਅਤੇ ਦੋਨੋਂ ਨੇ ਆਪਣੀ ਡਿਊਟੀ ਸਾਂਭੀ ਹੋਈ, ਅੰਮ੍ਰਿਤ ਨਹੀਂ ਸਾਂਭੀ ਹੋਈ ਆ। ਉਹ ਕਿੱਥੇ ਆ ਅਮਰਿੰਦਰ? ਇਹ ਬਸ ਇਹਨਾਂ ਦਾ ਇਹੀ ਕੰਮ। ਅੰਮ੍ਰਿਤ ਤੂੰ ਮਾੜਾ ਮੋਟਾ ਪੜ੍ਹ ਵੀ ਲਿਆ ਕਰ ਕੁਛ ਘਰੇ। ਹਾਂ ਚਲੋ ਫਿਰ ਵਿਆਹ ਕਰ ਦਿੰਦੇ ਹਾਂ, ਨੱਠੋ ਫਿਰ ਉਰੇ ਤੋਂ। ਕਿਉਂ ਵੀ ਫਰੈਂਡਸ, ਅਤੇ ਅਮਰਿੰਦਰ ਪਤਾ ਨਹੀਂ ਕਿੱਥੇ, ਹਨੇਰਾ ਹੋ ਗਿਆ, ਕਿੰਨਾ ਟਾਈਮ ਹੋ ਗਿਆ? ਟਾਈਮ ਹੋ ਗਏ 8 ਵਜਣ 'ਚ ਰਹਿ ਗਏ 10 ਮਿੰਟ। ਅਤੇ ਹੁਣ ਫਰੈਂਡਸ ਮੈਂ ਹਜੇ ਜਾਣਾ ਹੈ ਲੇਡੀ ਸੰਗੀਤ 'ਤੇ, ਬਸ ਥੋੜ੍ਹਾ ਕੁ ਟਾਈਮ ਲਾ ਕੇ ਵਾਪਸ ਆ ਜਾਣਾ। ਜੇ ਨਹੀਂ ਗਏ ਫਿਰ ਗੁੱਸਾ ਵੀ ਕਰਦੇ ਨੇ ਅਗਲੇ, ਮੈਂ ਕਿਹਾ ਚਲੋ ਅਗਲਾ ਪਿਆਰ ਨਾਲ ਬੁਲਾਉਂਦਾ ਨਾ। ਅਤੇ 1.5 ਘੰਟਾ ਲਾ ਕੇ ਬਸ ਵਾਪਸ ਆ ਕੇ ਮੈਂ ਰੈਸਟ 'ਤੇ ਹੀ ਹਾਂ। ਅੱਜ ਤਾਂ ਗਰਾਊਂਡ ਵੀ ਨਹੀਂ ਸੀ ਗਈ, ਕੱਲ੍ਹ ਨੂੰ ਦੁਬਾਰਾ ਗਰਾਊਂਡ ਜਾਵਾਂਗੇ, ਬਸ ਦਵਾਈ ਲੈ ਕੇ ਪੈ ਜਾਣਾ, ਮੈਂ ਠੀਕ ਰਹਾਂ। ਅਤੇ ਫਰੈਂਡਸ ਮੈਂ ਪਹੁੰਚ ਗਈ ਸੀ ਵਿਆਹ ਵਾਲਿਆਂ ਦੇ ਘਰ ਰਾਤ ਨੂੰ ਲੇਡੀ ਸੰਗੀਤ 'ਤੇ, ਅਤੇ ਮੇਰੀ ਹਾਲਤ ਤਾਂ ਬਹੁਤ ਬੁਰੀ ਸੀਗੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਦੇ ਕਦੇ ਦਿਨ ਆਉਂਦੇ ਨੇ। ਅਤੇ ਫਰੈਂਡਸ ਲੇਡੀ ਸੰਗੀਤ ਦੀ ਸਮਾਪਤੀ ਤੋਂ ਬਾਅਦ ਸਾਨੂੰ ਮਿਲਿਆ ਸੀ ਪਤਾਸੇ ਅਤੇ ਲੱਡੂ, ਕਿਉਂਕਿ ਮੂੰਹ ਮਿੱਠਾ ਕਰਾਉਂਦੇ ਆ ਨਾ ਜਦੋਂ ਸ਼ਗਨਾਂ ਦੇ ਦਿਹਾੜੇ ਹੁੰਦੇ ਨੇ। ਅਤੇ ਬਸ ਉਸ ਤੋਂ ਬਾਅਦ ਮੈਂ ਘਰ ਆ ਗਈ ਸੀ ਜੀ। ਕਿਵੇਂ ਆ ਸਾਰੇ? ਅਤੇ ਫਰੈਂਡਸ ਅੱਜ ਸਵੇਰ ਦਾ ਟਾਈਮ ਹੋ ਗਿਆ 11:30, ਅਤੇ ਬਸ ਕੰਮ ਕਾਰ ਕਰ ਲਏ ਸੀਗੇ। ਮੇਰੀ ਥੋੜ੍ਹੀ ਜਿਹੀ ਸਿਹਤ ਵੀ ਡਾਊਨ ਜਿਹੀ ਸੀਗੀ, ਕਿਉਂਕਿ ਕੱਲ੍ਹ ਮੈਨੂੰ ਠੰਡ ਲੱਗ ਗਈ ਸੀ। ਅਤੇ ਬਸ ਕੰਮ ਕੁੰਮ ਕਰ ਲਿਆ ਹੈ, ਮੈਂ ਤਾਂ ਬਸ ਧੁੱਪ 'ਚ ਆਰਾਮ ਕਰ ਰਹੀ ਸੀ, ਪਰ ਮੈਨੂੰ ਯਾਦ ਆਇਆ ਕਿ ਮੈਂ ਸੂਟ ਵੀ ਸਟਿੱਚ ਕਰਨਾ ਹੈ। ਵਿਆਹ ਨੇੜੇ ਆ ਗਿਆ, ਪਰ ਸੂਟ ਮੈਂ ਕਟਿੰਗ ਕਰਕੇ ਰੱਖ ਲਿਆ, ਹੁਣ ਸਟਿੱਚ ਕਰੂੰਗੀ ਅੱਜ। ਅਤੇ ਮੰਮੀ ਚੱਲੇ ਨੇ ਹਜ਼ੂਰ ਸਾਹਿਬ, ਅਤੇ ਇਹ ਚੱਲੇ ਨੇ ਅੱਜ 7-8 ਦਿਨਾਂ ਲਈ ਚੱਲੇ ਨੇ। ਅਤੇ ਬਸ ਹੁਣ ਤਿਆਰੀ ਹੈ ਮੰਮੀ ਦੀ, ਅਤੇ ਮੰਮੀ ਨੂੰ ਆਪਾਂ ਭੇਜ ਦਈਏ, ਉਸ ਤੋਂ ਬਾਅਦ ਸੂਟ ਸਿਊਂਗੀ ਮੈਂ ਆਪਣਾ। ਅਤੇ ਅੰਮ੍ਰਿਤ ਆ ਗਈ ਹੈ ਸਬਜ਼ੀ ਖਰੀਦ ਕੇ, ਕਹਿੰਦੀ ਮੈਂ ਬਣਾਊਂਗੀ, ਇਹਨੂੰ ਬਹੁਤ ਚਾਅ ਆ ਸਬਜ਼ੀਆਂ ਬਣਾਉਣ ਦਾ ਕੁੜੀ ਨੂੰ। ਅਤੇ ਬਸ ਹੁਣ ਮੰਮੀ ਚੱਲੇ ਨੇ, ਅਤੇ ਅਸੀਂ ਕਿਹਾ ਚਲੋ ਫਟਾਫਟ ਮੰਮੀ ਰੈਡੀ ਹੋ ਗਏ। ਅਤੇ ਡੇਜ਼ੀ ਵੀ ਦੇਖ ਰਹੀ ਹੈ ਕਿ ਕੀ ਹੋ ਰਿਹਾ, ਮੰਮੀ ਨੇ ਬੈਗ ਬੁੱਕ ਚੱਕੇ ਹੋਏ ਆ, ਕਿਉਂਕਿ ਮੰਮੀ ਤਾਂ ਜ਼ਿਆਦਾ ਕਰਦੀ ਹੈ। ਮੰਮੀ ਹੁਣ ਚੱਲੀ ਆ, ਅੰਮ੍ਰਿਤ ਰੋਣ ਲੱਗੀ ਹੋਈ ਹੈ। ਅਤੇ ਡੇਜ਼ੀ ਜਾਣ ਨਹੀਂ ਦੇ ਰਹੀ, ਡੇਜ਼ੀ ਇੱਧਰ ਆ ਜਾ। ਚਲੋ ਬਾਏ ਬਾਏ ਬਾਏ, ਇੱਕ ਮਿੰਟ। ਹਾਂਜੀ ਚੱਕ ਅੰਮ੍ਰਿਤ ਬੈਗ, ਦੋ ਬੈਗ ਮੈਂ ਲੈ ਕੇ ਜਾਊਂਗੀ। ਆਹ ਹਲਕਾ ਹੀ ਤੇ ਫਰੈਂਡਸ ਮੰਮੀ ਹੋ ਗਏ ਨੇ ਰੈਡੀ ਜਾਣ ਲਈ, ਅਤੇ ਬਸ ਹੁਣ ਛੱਡਣ ਚੱਲੇ ਹਾਂ ਇਹਨਾਂ ਨੂੰ, ਅਤੇ ਇੱਥੋਂ ਬੱਸ ਚੜ੍ਹਾ ਦੇਣਾ ਹੈ ਅੱਗੇ ਤੋਂ। ਇਹਨਾਂ ਨੇ ਕਾਫੀ ਜਣਿਆਂ ਨੇ ਜਾਣਾ, ਮਤਲਬ ਮੇਰੇ ਨਾਨੀ ਜੀ ਵੀ ਜਾ ਰਹੇ ਨੇ, ਅਤੇ ਅੱਗੇ ਤੋਂ ਜਾ ਕੇ ਸਾਰੇ ਇਕੱਠੇ ਹੋਣਗੇ। ਅਤੇ ਕੱਲ੍ਹ ਨੂੰ ਹੈ ਇਹਨਾਂ ਦੀ ਫਲਾਈਟ, ਮਤਲਬ ਜਿੱਥੇ ਨੂੰ ਵੀ ਜਾਣਾ ਟ੍ਰੇਨ 'ਚ ਜਾਣਾ ਇਹਨਾਂ ਨੇ। ਅਤੇ ਹੁਣ ਆਪਾਂ ਕਰ ਦਈਏ ਬਾਏ ਬਾਏ ਮੰਮੀ ਨੂੰ, ਅਤੇ ਆਪਣੇ ਕੰਮ ਧੰਦੇ ਸਾਂਭੀਏ। ਅਤੇ ਫਰੈਂਡਸ ਮੈਂ ਤਾਂ ਆਪਣਾ ਲਾ ਲਿਆ ਆਸਣ ਮਸ਼ੀਨ 'ਤੇ, ਮੈਂ ਕਿਹਾ ਫਟਾਫਟ ਹੁਣ ਬਣਾ ਲਈਏ ਆਪਣਾ ਸੂਟ। ਕੱਲ੍ਹ ਦੀ ਮੈਂ ਸੂਟ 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 ਇੱਕ ਕਰੀ ਜਾਂਦੀ, ਉਹ ਤਾਂ ਨਹੀਂ ਕਿੰਨੀ ਕੁ ਵਾਰ ਕਹਿ ਦਿੱਤਾ ਹੋਣਾ ਮੈਂ ਵੀਡੀਓ 'ਚ ਸੂਟ।
तो मैनू ना बहुत टेंशन रहती है दिमाग से, जे कोई मेरा काम पेंडिंग हो बे, मैं क्या मैं हूँ फटाफट बना लवा तो बस फटाफट बिजली होव। फ्रेंड्स तो अपना दोपहर हो गया है, टाइम हो गया ढाई, तो कम ही कुड़ी कम कर लगी हुई है। अमृत चावल बना लगी हुई है, पा के अज मटर गाजर आलू देखते हैं कुड़ी किन्ने वधिया बना। मेरा तो बुरा हाल हो गया, मेरे तो कुछ होना नहीं है, मैं तो पार्लर च मसी कम करके आई हूँ क्योंकि मैंने लगी सी ठंड। तो हम देखते हैं अमृत कहनी मैं बना दिनी हूँ राइस, क्योंकि दोपहर की मेरी ड्यूटी होंगी है बनाने की, तो मैं क्या चलो मैं हूँ रात को बना दूंगी। नहीं चल मैं मान दूंगी गर्म पानी करके, इतने गीजर ला दूंगी चाकू ठंडे थोड़ा होर सेहत डाउन हो जाती है। डेजी ने भी रोटी खानी है, भिणकती फिर भी बना दें रोटी। तो फ्रेंड्स मैं अद्धा का सूट स्टिच कर लिया है क्योंकि मेरी हालत हो गई सी खराब, मैं रेस्ट कर लग गई सी, तो उस तो बाद पार्लर से क्लाइंट आ गया सी। तो मैं तो देखो कि दोपहर च टोपी चढ़ी हुई है क्योंकि मेरा शिक्का ना बुरा हाल हो गया है। तो बस फ्रेंड्स अमरिंदर भी आने वाला है, तो मम्मी ने तो हम आना नहीं है 7-8 दिन, बस काम कार करांगे हूँ आप, ब्याह भी देखांगे, तुहानू ब्याह भी दिखावांगे सारा। तो ब्याह हैगा स्टार्ट कल तो, परसों हैगा मेल, तो मेल की भी थोनों सारा दिखावे जागो नाइट एक बार फिर तो जागो नाइट, क्योंकि मेन सद्दा जोड़ा इनविटेशन वह जागो का ही आ मेल वाले दिन का। तो हूँ सारे ही इदा ही कर लग गए, सिर्फ मेल वाले दिन का इनविटेशन दे दें, ब्याह वाले दिन बस रिश्तेदार। तो बाकी चलो कोई नहीं, आप मेल वाले दिन भी इंजॉय करा, वो ही मैं सूट स्टिच कर रही हाँ, बस फटाफट सूट स्टिच करके फिर बाकी काम कर करिए। फ्रेंड्स अमृत ले आई है चावल बना के गर्मा गर्म, मटर गाजर वाले चावल तो बहुत ही टेस्टी बनाए कुड़ी ने, बहुत वधिया बनाया, आने लग गया कुड़ी काम है परफेक्ट जी। सत श्री अकाल जी सारिआं नूं, किवें सारे। तो फ्रेंड्स सवेर सवेर का टाइम है 7 बज गए ने, पर बहुत ज़्यादा धुंद पई हुई अज, तो टाइम छे छे ती लंघता पर ना धुंद करके लगता कि अजे घट्टे टाइम होया। तो मम्मी भी नहीं करे है, तो मैं अच्छे फटाफट उठ के सारा काम कर लिया है, बस हूँ तो रोटी के भांडे ही रह गए, झाड़ू भी रहिंदा है क्योंकि अमरिंदर हुण उठे उन्हें स्कूल जाना सीगा। तो धुंद देखो बाहर कितनी ज़्यादा, बहुत ज़्यादा धुंद पई हुई है। तो अब मैं सवेरे सवेरे उठ के चिड़िया नूं भी दाना पाता है, तो कुत्तियां भी रोटी पाती है क्योंकि सवेरे सवेरे ही आ जाते हैं, जिन्हें रात को कई नहीं होंगे ने इतने राह में, तो इधर उधर होए होंगे तो वह सवेर में आ जाते हैं रोटी खाण। तो बस हूँ तो काम कुम कर लिया है, तो बाकी जो रहा कूंदा वो कर दें थोड़े टाइम तक। तो मेरी सेहत भी काफ़ी खराब हो रही है ठंड करके, क्योंकि बस एक बार मैं ठंड लग जाए ना तो बहुत औखी मैं तो सैट होंगी हाँ। तो चलो फ्रेंड्स तो ब्लॉग का आप एंड इतें करते हैं, मिलते हैं हम नैक्सट ब्लॉग से। तुम प्लीज़ इदा ही अपनी सपोर्ट बना के रखियो, वाहेगुरु जी थोड़ा सारे चढ़ती कला च रखन, खुश रहो हमेशा, तो ठंड तो बच के रहो। तो चलो फिर मिलते हैं हम आप नैक्सट ब्लॉग, तो चैनल में प्लीज़ लाइक सबसक्राइब सपोर्ट जरूर करो, ठीक है जी। सत श्री अकाल जी।